ਜਦੋਂ ਲੋਕ ਲੈ ਹੁੰਦੀਆਂ ਨੇ ਉਸ ਨੂੰ ਤਾਰ ਪੀਡੋ ਕਰਨ ਦੇ ਵਾਸਤੇ ਕੁਝ ਅਨਸਰਾਂ ਦੇ ਵੱਲੋਂ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ ਜੇ ਗੱਲ ਨਾ ਬਣੇ ਤਾਂ ਉਹਨਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ ਕੁਝ ਇਸ ਤਰ੍ਹਾਂ ਦਾ ਹੀ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੋ ਰਿਹਾ ਸ਼ਿਵ ਸੈਨਾ ਦੇ ਵੱਲੋਂ ਲਗਾਤਾਰ ਕਿਸਾਨੀ ਅੰਦੋਲਨ ਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ ਅਤੇ ਅੰਦੋਲਨ ਨੂੰ ਲੈ ਕੇ ਲਗਾਤਾਰ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਆ ਦੱਸ ਦਈਏ ਕਿ 2 ਦਿਨ ਪਹਿਲਾਂ ਰੋਪੜ ਦੇ ਵਿੱਚ ਜਿੱਥੇ ਕਿਸਾਨ ਕਾਲਾ ਦਿਨ ਮਨਾ ਰਹੇ ਸੀ ਤਾਂ ਦੂਜੇ ਪਾਸੇ ਸ਼ਿਵ ਸੈਨਾ ਦੇ ਪ੍ਰਧਾਨ ਵੱਲੋਂ ਉੱਥੇ ਲੱਡੂ ਵੰਡੇ ਗਏ ਤਾਂ ਅੱਜ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਬਠਿੰਡਾ ਦਾ ਜਿੱਥੇ ਸ਼ਿਵ ਸੈਨਾ ਦੇ ਪ੍ਰਧਾਨ ਸੁਧੀਰ ਸੂਰੀ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਅੰਦੋਲਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਿਸਾਨ ਸਰਹੱਦਾਂ ਤੇ ਬੈਠ ਕੇ ਐਸ਼ ਕਰਦੇ ਨੇ ਅਤੇ ਇੱਕ ਮੇਲਾ ਦੇਖਣ ਦੇ ਵਾਸਤੇ ਦਿੱਲੀ ਗਏ ਹੋਏ ਨੇ ਜਿਸ ਤੋਂ ਬਾਅਦ ਸਾਰਿਆਂ ਦਾ ਧਿਆਨ ਇਸ ਮਸਲੇ ਤੇ ਕੇਂਦਰਿਤ ਹੋ ਗਿਆ ਕਿਉਂਕਿ ਲਗਾਤਾਰ ਕਿਸਾਨ ਨੇ ਜਿਹੜੇ 6 ਮਹੀਨਿਆਂ ਤੋਂ ਆਪਣੀਆਂ ਹੱਕੀ ਮੰਗਾਂ ਦੇ ਲਈ ਡਟੇ ਹੋਏ ਨੇ ਤਾਂ ਦੂਜੇ ਪਾਸੇ ਸ਼ਿਵ ਸੈਨਾ ਦੇ ਆਗੂਆਂ ਦੇ ਅਜਿਹੇ ਬਿਆਨ ਨੇ ਜੋ ਚਰਚਾ ਦਾ ਵਿਸ਼ਾ ਬਣਦੇ ਨੇ ਜਿਸ ਨਾਲ ਕਿਸਾਨਾਂ ਦਾ ਗੁੱਸਾ ਜਿਹੜਾ ਹੋਰ ਵੀ ਵੱਧ ਜਾਂਦਾ ਦੱਸਦੀ ਹੈ ਕਿ ਬਠਿੰਡਾ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਸਵਾਲ ਕੀਤਾ ਤਾਂ ਸੁਧੀਰ ਸੂਰੀ ਜੋ ਸ਼ਿਵ ਸੈਨਾ ਦੇ ਪ੍ਰਧਾਨ ਨੇ ਉਹਨਾਂ ਨੇ ਕਿਹਾ ਕਿ ਕਿਸਾਨ ਨੇ ਜਿਹੜੇ ਸਰਹੱਦਾਂ ਤੇ ਐਸ਼ ਕਰਦੇ ਨੇ ਅਤੇ ਇੱਕ ਮੇਲਾ ਦੇਖਣ ਵਾਸਤੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ ਇਸ ਤਰ੍ਹਾਂ ਉਹਨਾਂ ਨੇ ਕੁਝ ਹੋਰ ਉਦਾਹਰਨਾਂ ਦੇ ਕੇ ਵੀ ਅੰਦੋਲਨ ਦਾ ਜਿਹੜਾ ਅੰਦੋਲਨ ਦੀ ਤੁਲਨਾ ਕੀਤੀ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਵਿਵਾਦਿਤ ਬਿਆਨ ਆ ਜਿਹੜਾ ਸੁਧੀਰ ਸੂਰੀ ਹੋਣਾ ਦੇ ਵੱਲੋਂ ਦਿੱਤਾ ਗਿਆ ਕਿਸਾਨੀ ਅੰਦੋਲਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਐਸ਼ ਕਰਦੇ ਨੇ ਅਤੇ ਇੱਕ ਮੇਲਾ ਦੇਖਣ ਦੇ ਵਾਸਤੇ ਦਿੱਲੀ ਗਏ ਹੋਏ ਨੇ ਤੁਹਾਨੂੰ ਬਿਆਨ ਵੀ ਸੁਣਾਵਾਂਗੇ ਪਹਿਲਾਂ ਉਸ ਤੋਂ ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਬਾਕੀ ਲੋਕਾਂ ਦੇ ਤੱਕ ਇਹ ਤਸਵੀਰਾਂ ਪਹੁੰਚ ਸਕਣ ਕਿਉਂਕਿ ਸਮੇਂ-ਸਮੇਂ ਤੇ ਸ਼ਿਵ ਸੈਨਾ ਦੇ ਆਗੂਆਂ ਦੇ ਵੱਲੋਂ ਪਿਛਲੇ ਦਿਨਾਂ ਤੋਂ ਲਗਾਤਾਰ ਕਿਸਾਨੀ ਅੰਦੋਲਨ ਨੂੰ ਲੈ ਕੇ ਬਿਆਨ ਦਿੱਤੇ ਜਾ ਰਹੇ ਨੇ ਜਿਸ ਤੇ ਚਰਚਾ ਵੀ ਕਰਨੀ ਬਣਦੀ ਆ ਕਿਉਂਕਿ ਲਗਾਤਾਰ ਕਿਸਾਨੀ ਅੰਦੋਲਨ ਕਈਆਂ ਦੇ ਨਿਸ਼ਾਨੇ ਤੇ ਰਿਹਾ ਇਸ ਅੰਦੋਲਨ ਨੂੰ ਖਰਾਬ ਕਰਨ ਦੇ ਵਾਸਤੇ ਸਮੇਂ-ਸਮੇਂ ਤੇ ਕੋਝੀਆਂ ਚਾਲਾਂ ਵੀ ਚੱਲੀਆਂ ਗਈਆਂ ਪਰ ਅੱਜ ਇਹ ਅੰਦੋਲਨ ਆਪਣੇ ਪੈਰਾਂ ਸਿਰ ਹੋ ਕੇ ਅੱਗੇ ਵੱਧ ਰਿਹਾ ਅਤੇ ਤਿੱਖਾ ਹੁੰਦਾ ਜਾ ਰਿਹਾ ਜਿਸ ਕਰਕੇ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਲਗਾਤਾਰ ਇਸ ਅੰਦੋਲਨ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਜੋ ਚਰਚਾ ਦਾ ਵਿਸ਼ਾ ਬਣਦੀ ਆ ਕੀ ਕਹਿਣਾ ਹੈ ਸੁਧੀਰ ਸੂਰੀ ਦਾ ਆਓ ਤੁਹਾਨੂੰ ਪਹਿਲਾਂ ਉਹ ਬਿਆਨ ਹੀ ਸੁਣਾ ਦਿੰਦੇ ਹਾਂ ਕਿਸਾਨ ਰੈਲੀ ਇਹ ਤੁਹਾਡੀ ਚੱਲ ਰਹੀ ਕਿਸਾਨ ਰੈਲੀ ਦੇ ਵਿੱਚ ਵੀ ਜਿੰਨੇ ਦੇਖੋ ਬਾਹਰੋਂ ਫੰਡਿੰਗ ਹੋ ਰਹੀ ਹੈ ਦਿੱਲੀ ਦੇ ਵਿੱਚ ਬੈਠੇ ਨੇ ਇਹੋ ਜਿਹੀ ਉੱਥੇ ਜਿੰਸਾਂ ਲਾਈਆਂ ਹੋਈਆਂ ਕਿ ਲੋਕਾਂ ਨੂੰ ਘਰ ਉਹੋ ਜਿਹੀਆਂ ਸੁਵਿਧਾਵਾਂ ਨਹੀਂ ਮਿਲ ਰਹੀਆਂ ਜੋ ਉਹਦੇ ਮੇਲਾ ਦੇਖਣ ਆਏ ਹਾਂ ਜੋ ਕਿ ਸਰਾਸਰ ਗਲਤ ਹੈ ਅਸੀਂ ਲੋਕ ਆਮ ਵਪਾਰੀ ਪਰੇਸ਼ਾਨ ਹੈ ਉਹਨਾਂ ਦੇ ਹੱਕ 'ਚ ਨਹੀਂ ਮੋਦੀ ਸਾਹਿਬ ਨੇ ਕਾਨੂੰਨ ਕੱਢਿਆ ਕਾਨੂੰਨ ਨੂੰ ਪਰਖਣਾ ਚਾਹੀਦਾ ਵਰਤਣਾ ਚਾਹੀਦਾ ਚਾਹੇ ਇੱਕ ਫਸਲ ਵੇਚ ਕੇ ਉਹਦੇ ਵਿੱਚ ਦੇਖ ਲੈਣ ਕਿ ਉਹਨਾਂ ਨੂੰ ਬੈਨੀਫਿਟ ਹੁੰਦਾ ਨੁਕਸਾਨ ਹੁੰਦਾ ਜੇ ਨੁਕਸਾਨ ਹੋਏਗਾ ਤਾਂ ਦੁਬਾਰਾ ਧਰਨੇ 'ਤੇ ਬਹਿ ਜਾਣ ਦੁਬਾਰਾ ਸਰਕਾਰ ਨਾਲ ਮੱਥਾ ਲਾ ਲਾਂਗੇ ਸ਼ਿਵ ਸੈਨਾ ਵੀ ਨਾਲ ਬੈਠੇਗੀ ਜੇ ਨੁਕਸਾਨ ਹੁੰਦਾ ਹੈਗਾ ਆਪਣੇ ਧਰਮ ਮਾਨ ਨਾਲ ਦੱਸ ਦੇਣਗੇ ਲੇਕਿਨ ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ ਇਹ ਦੇਖਦੇ ਨਹੀਂ ਉਹ ਵੀ ਜ਼ਰੀਆ ਜਿਹੜਾ ਹੈਗਾ ਦਿੱਲੀ ਬੈਠੇ ਨੇ ਬਾਹਰੋਂ ਫੰਡਿੰਗ ਹੋ ਰਹੀ ਕਰੋੜਾਂ ਅਰਬਾਂ ਖਰਬਾਂ ਰੁਪਈਏ ਆ ਰਹੇ ਨੇ ਬਿਲਕੁਲ ਨਹੀਂ ਬਿਲਕੁਲ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਰੱਦ ਨਹੀਂ ਹੋਣੇ ਚਾਹੀਦੇ ਫਿਲਹਾਲ ਨਹੀਂ ਹੋਣੇ ਚਾਹੀਦੇ ਲੇਕਿਨ ਜਦੋਂ ਜੱਟਾਂ ਨੇ ਕਿਸਾਨਾਂ ਨੇ ਇੱਕ ਜਿੱਦ ਫੜ ਲਈ ਜਿੱਦ ਵਾਲਾ ਮਸਲਾ ਹੋ ਗਿਆ ਤੁਸੀਂ ਇਹ ਦੇਖੋ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਰੁਲਦੂ ਸਿੰਘ ਜੀ ਸ਼ਿਵ ਸੈਨਾ ਦਾ ਇੱਕ ਬਿਆਨ ਆਉਂਦਾ ਕਿ ਕਿਸਾਨ ਸਰਹੱਦਾਂ ਤੇ ਬੈਠ ਕੇ ਐਸ਼ ਕਰਦੇ ਨੇ ਕਿਵੇਂ ਦੇਖਦੇ ਹੋ ਉਹ ਚਲੋ ਉਹਨਾਂ ਦਾ ਬਿਆਨ ਪਹਿਲਾਂ ਉਦੋਂ ਦੀ ਵਿਰੋਧ ਦੇ ਜਾਂਦੇ ਨੇ ਐਸ਼ ਤਾਂ ਸਾਡੀ ਇੱਥੋਂ ਦੀ ਮਤਲਬ ਟੈਂਟੀ ਦੇਖ ਲਏ ਸਰਕਾਰ ਦੇਖ ਲਏ ਕਿੰਨੀ ਐਸ਼ ਕਰਦੇ ਆ ਕਿਹੜੇ ਤਰੀਕੇ ਨਾਲ ਰਹਿੰਦੇ ਆ ਪਰ ਲੜਨ ਵਾਲੇ ਲੋਕ ਚਾਹੇ ਤਕਲੀਫ ਚ ਹੋਣ ਉਹ ਮੰਨਦੇ ਰਹਿੰਦੇ ਹੌਸਲੇ ਚ ਹੁੰਦੇ ਨੇਗੇ ਪ੍ਰਧਾਨ ਦੇ ਵੱਲੋਂ ਸ਼ਿਵ ਸੈਨਾ ਪ੍ਰਧਾਨ ਦੇ ਵੱਲੋਂ ਉੱਥੇ ਲੱਡੂ ਵੰਡੇ ਗਏ ਲੱਗ ਨਹੀਂ ਰਿਹਾ ਵੀ ਕਿਸਾਨਾਂ ਨੂੰ ਚੁੰਡੀ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਹਿਲਾਂ ਆਪਣੇ ਰਾਜਸਥਾਨ ਬਾਰਡਰ ਤੇ ਕੀਤਾ ਫਿਰ ਮਤਲਬ ਲੈ ਕੇ ਜੀਏ ਟਕੈਨ ਦੇ ਜਾ ਕੇ ਹਮਲਾ ਕੀਤਾ ਫਿਰ ਦਿਨ ਦਿਹਾੜੇ ਇਹਨਾਂ ਦੀ ਮਗਰਲੀ ਸਟੇਜ ਆ 400-500 ਗੁੰਡਾ ਇਹਨਾਂ ਦਾ ਆਇਆ ਉੱਥੇ ਸੈਨੀਆਂ ਦਾ ਉੱਥੇ ਆ ਕੇ ਹਮਲਾ ਕੀਤਾ ਇਹ ਤਾਂ ਉੱਥੇ ਦੇ ਲੱਗੇ ਸਾਰਾ ਜ਼ੋਰ ਲੱਗਿਆ ਹੋਇਆ ਨਾ ਉਹਦਾ ਇਸ ਗੱਲ ਤੇ ਹੁਣ ਤਾਂ ਚੱਲ ਬਿਆਨ ਹੀ ਦਿੱਤਾ ਇਹ ਤਾਂ ਉਹ ਹਮਲੇ ਤੇ ਉਤਰੇ ਨੇ ਨਾ ਇਸ ਕਰਕੇ ਜੀ ਗੱਲਾਂ ਦੀ ਅਸੀਂ ਨਿੰਦਿਆ ਕਰਦੇ ਆ ਨਾ ਜੀ ਸਾਡਾ ਅੰਦੋਲਨ ਸ਼ਾਂਤ ਚੱਲਦਾ ਚੱਲੂਗਾ ਲੰਮਾ ਚੱਲੂਗਾ ਅਸੀਂ ਘਰ ਹਟ ਜੀ ਰੋਲਦੂ ਸਿੰਘ ਜੀ ਜਿੱਥੇ ਆਪਾਂ ਅੰਦੋਲਨ ਦੇ ਵਿੱਚ ਦੇਖਿਆ ਕਿ ਹਰ ਇੱਕ ਭਾਈਚਾਰਾ ਹਰ ਇੱਕ ਵਰਗ ਆ ਜਿਹੜਾ ਇਸ ਅੰਦੋਲਨ ਦੇ ਨਾਲ ਅੰਦਰੋਂ ਜੁੜਿਆ ਹੋਇਆ ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਕਿਵੇਂ ਦੇਖਦੇ ਹੋ ਕਿ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਆ ਆਹ ਕੋਸ਼ਿਸ਼ਾਂ ਕਰਦੇ ਨੇ
पर असि यह कहने भी सानू इन्हां नाल किसे टकराव नहीं आना चाहिए साडा यह फैसला ठीक है जी। बहुत बहुत शुक्रिया रोलदू जी। सो इस किसान आगू रोलदू सिंह मानसा जिन्होंने कहा कि असी किसी तकरारबाजी दे विच नहीं आना चाहते क्योंकि लगातार माहौल खराब करन दी कोशिशां ने जिहड़ियां उह हो रही ने पंजाब दे विच पिछले दिनों तो यह जिहड़ा शिव सैना दे वल्लों लगातार किसानी अंदोलन नूं लैके बयानबाजी भी की जाती है। उस तो पहला रोपड़ दे विच जदों किसान ने जिहड़े काला दिन मना रहे हुंदे ने तां दूजे पासे उत्थों दे प्रधान दे वल्लों शरेआम लड्डू वंडे जा रहे ने तां तस्वीरां दे विच तुहानूं दिखावांगे कि किस तरह अंदोलन नूं तार पीटो करन दे वास्ते इस तरह की बयानबाजी की जाती है। तो किसान उस दिन भी कह रहे थे कि शिव सैना के वलों अग लगाने की कोशिश की जा रही है जिसकी असी निंदा करते हैं। उन्होंने कहना है कि हमेशा जो भाईचारे की गल होंगी आपसी गलबात होंगी तो शिव सैना के वलों तार पीटो करन दे वास्ते अते माहौल खराब करन दीआं कोशिशां कीतीआं जांदीआं ने। तां तुहानूं मसले बारे एक बार फिर दस दिंदे आ कि सुधीर सूरी जो शिव सैना के प्रधान ने उन्हां दा विवादित बयान आया कि किसान सरहदां ते बैठ के ऐश करते हैं एक मेला देखने दे वास्ते इत्थे आए हुए हैं। इत्थों तक उन्होंने कह दिता कि जो खेती कानून उन्हां वास्ते बनाए ने पहला उन्होंने लागू होण दो जेकर उन्हां दे विच कोई प्रॉफिट आ जिहड़ा किसानां नूं नहीं हुंदा उस तों बाद किसान ने वो धरने ते बैठ जाण। इस तरह की बयानबाजी आ जिहड़ी शिव सैना दे वल्लों लगातार की जा रही है जिसकी किसान आगूआं दे वल्लों सख्त निंदा भी की जा रही है। तुहानूं फिर दस दिंदे आ कि पिछले 6 महीनों तो किसान अपनी मंगां नूं लैके मैदान दे विच डटे हुए ने अते इस अंदोलन नूं खराब करन दे वास्ते तार पीटो करन दे वास्ते विरोधियों के वलों लगातार चालां चलिया जा रही ने जो चिंता का विषय ने। हालांकि सुधीर सूरी उन्हां दे वल्लों यह बयान दिता गया उस तो पहला भी शिव सैना के निशाने ते किसानी अंदोलन रहा। हुण सवाल पैदा यह हुंदा कि आखिर यह अपनी मर्जी दे नाल बयान दे रहे हैं जां इन्हां दे पिछे कोई शक्ति कोई ताकत काम कर रही है क्योंकि लगातार पंजाब दे विच भाईचारा जदों कायम होण लगदा तां इस तरह दीआं बयानबाजियां ने वो सामने आ जांदियां ने जो कितना कितें माहौल खराब करदियां ने।